ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਪ ਤੇ ਸਾਜਣ ਵਧੀਆ ਹੋਵੋਗੇ ਘੈਂਟ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ ਸਭ ਤੋਂ ਪਹਿਲਾਂ ਧੰਨਵਾਦ टारगेट पता नहीं हजे तक पूरा होया कि नहीं टारगेट तो नहीं होया पूरा ठीक है चलो कोई गल नहीं जिन्ना भी प्यार दिता बहुत बहुत धन्यवाद अज है बहुत एक्साइटिंग डे कुछ नहीं अस हर बार की तरह सवेरे जा रहे ऑफिस पर ऑफिस तो बाद है कुछ एक्साइटिंग आज गुरप्रीत सिंह घुग्गी जी का एक इवेंट है सीएमए वाले ऑर्गेनाइज कर रहे हैं असी दोनों उथे जा रहे हैं जिथे वो कुछ मैनेजमेंट फंडास दी गल करांगे सो देखते हैं की नवा लर्निंग एक्सपीरियंस रहिंदा जो नवा सिखांगे वो तुहाडे नाल जरूर शेयर करांगे ते साडा डिनर भी उथे है सो अज साडा दिन रात तक बिजी है क्योंकि 6 बजे तक ऑफिस है एंड फिर 7 बजे तो इवेंट स्टार्ट है टाइम तो लग जाएगा सो 10 बजे तक अज पूरा दिन पैक्ड है जो भी वधिया जगह ते बैठने मेरे शुरू हो जाते हैं ना सत्त बज के 10 मिनट हो गए जी ते देखोगे तो 7 बजे लिखा है तो फिर कुगी दे वास्ते सीएमए कैटर दे जिहड़ा जिसने वीडियो बनाई है सीएमए के लिए तो हम उसका अप्रिशिएट करने आए हैं और तुसी मेनू सीएमए के जो इवेंट्स में उसके सब लेट रैंडम मैं सिर्फ अप्रिशिएशन वास्ते आया देखो जी मनवीर दे रिश्तेदार भी ने कुगी जी हैगे हैं मैं फोटो देखे थे मेनू पहला पता लग गया सी कहंदे थोड़े रिश्तेदार ने हैगे ना तो फिर रिश्तेदार सारिया गल अचानक फोकस उस टैग ते आउणा शुरू ਕਿ ਉਸੇ ਦੇ ਬੇਸਿਸ ਤੇ ਮਿਲੀ ਤਾਂ ਦਾਲ ਮੱਖਣੀ ਰਿਸ਼ਤੇਦਾਰਾਂ ਨੂੰ ਮਿਲਿਆ ਜਿਹੜਾ ਸੋ ਮੈਂ ਤਾਂ ਨਹੀਂ ਭੁੱਖਾ ਮਰਦਾ ਜੀ ਤੁਹਾਡੇ ਕੋਲ ਹੈਗਾ ਭਾਜੀ ਇਹ ਹੈਗਾ ਨਾ ਮਤਲਬ ਆਪਾਂ ਭੁੱਖੇ ਹੀ ਮਰਦੇ ਅੱਜ ਮੈਂ ਰੱਖੇ ਬਾਬਾ ਜੀ ਨਾਲ 18-50 ਦੇਖੋ ਜੀ ਸਾਡੇ ਦੋਨਾਂ ਦੀ ਵੈਸੇ ਤਾਂ ਸਾਡੀ ਦੋਨਾਂ ਦੀ ਸੇਹ 'ਚ ਫਰਕ ਬਹੁਤ ਹੈ ਪਰ ਅਸੀਂ ਖਾਣਾ ਸੇਮ ਖਾਵਾਂਗੇ ਅੱਜ ਨੈਕਸਟ ਮੈਚ ਚੱਲ ਰਿਹਾ ਦੇਖੋ ਕੌਣ ਜਿੱਤੇਗਾ ਅਕਾਊਂਟੈਂਟ ਵਰਸਸ ਬੈਂਕਰ ਇਹ ਵੀ ਡਰਾਅ ਲੱਗ ਰਿਹਾ ਕੋਈ ਨਹੀਂ ਜਿੱਤਣਾ गंद पाना जो कि निकिता रोंदी पिटी है तू अच्छा कॉपी ਤੁਸੀਂ ਕਿੱਧਰ ਨੂੰ ਬਈ ਇਹ ਹੈ ਨਾ ਕਹੀਂ ਸੀ ਨਹੀਂ ਲੈਣ ਤੇ ਆਪਾਂ ਤੁਹਾਨੂੰ ਖੇਡਣ ਹੀ ਦੇਣਾ ਇਹ ਆਪਾਂ ਤੁਹਾਨੂੰ ਕਿਵੇਂ ਨਹੀਂ ਖੇਡਣਾ ਆ ਦੇਖ ਲਓ ਰੋਂਦੜ ਬੱਚਿਆਂ ਦੀ ਹਾਲਤ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੌਰੀ ਸਰ ਬੀਜ਼ੀ ਹਾਂ ਆਈ ਜੀ ਆਪਣੇ ਆਪਣੇ ਸਰ ਹੁਣ ਗਏ ਜੀ ਸਾਇਲੈਂਟ ਮੋਡ ਤੇ ਚੈਟ ਕਰ ਰਹੇ ਬਣ ਗਏ
ਜਾਨੀ ਤੁਸੀਂ ਹਾਰ ਗਏ ਬੱਚੇ ਨੇ ਰੋਪਣਗੇ ਬੱਚੇ ਹੁਣ ਤਾਂ ਜਿੱਤੀ ਹੈ ਫੁੱਲ ਫਲੈਸ਼ ਬੱਚੇ ਨੇ ਬਹੁਤ ਸਿਲੀ ਮਿਸਟੇਕ ਕੀਤੀ ਬੱਚਿਆਂ ਨੂੰ ਜਿਤਾਉਣਾ ਜ਼ਰੂਰੀ ਹੈ ਨਹੀਂ ਹਾਰਨੇ ਘਰ ਦਾ ਇਸ਼ਕ ਹੈ ਤੂੰ रोहित घर सूरज भी पालती है ना। और ये बहुत जरूरी है मैं जी गल कह रहा ना कि बीवी की जान क्योंकि बच्चे की माँ है तुम ओनू कि रिस्पैक्ट दे रहे हो ता बच्चा सारी नोट कर रहा है तुम रिस्पैक्ट की नहीं अपनी वाइफ की जो वाला होकर बदतमीज होगा तेन पता नहीं माँ कि बोली दें तेन भी देखे हो बोल दे जब आप ही नहीं रिस्पैक्ट दी बच्चे तो किमें एक्सपैक्ट करा रिस्पैक्ट दे भी मैनेजमेंट है थैंक यू सो वेरी मच थैंक यू सो मच जो मैं इन्हों मिल रहा है ना तो जिस तरीके इन्होंने मैं मेरी गलों के जवाब दते मैं इन्हों प्रति होर ज़्यादा है ना प्रभावित हो गया कुछ ईवेंट हो गया फिनिश तो बहुत अच्छा एक्सपीरियंस है मनवीर कौर जी तो इदा एक्सपीरियंस करते रहते हैं तो इस बारे मैं कहें कि जनान जी तुम भी आओ जान जी बहुत अच्छा लगे यार वाकई पर मैं हाँ घुगी जी तो मैं वैसे भी मतलब मैंने तो वैसे ही बहुत पसंद ने एज अ परसन तो उन्होंने गल्ला क्योंकि स्पिरिचुअली बहुत जुड़े हुए हैं कनैक्टड बहुत ने पंजाबी बहुत कनैक्टड ने तो मैं इसलिए घुगी वास्ते हाँ की मैं घुगी भाजी वास्ते ही मैं यार ता ही आऊँगा मैं अच्छा एक्सपीरियंस लर्निंग बहुत अच्छी सी तुम्हें पता पूरे एक घंटे के सैशन में भाजी मैं 10 पॉइंट लर्न करे ना 10 पॉइंट उन्होंने मैं 10 पॉइंट्स अपनी लाइफ के देखो कितने यूटिलाइज कर सकते जी फिलहाल साढ़ा डिनर का टाइम हो गया चलो जी वो बंदा अंदरों किदा इदा सिचुएशनस से पता लग जाता है वीर ने इदा नहीं कहा कि मेरे लिए रोटी पा के ले गया आप लाइन के खड़ के पूरा डिसिपलिन के रोटी खाती है ਭੁੱਗੀ ਸਰ ਨੇ ਇੱਕ ਸਾਰੀ ਗੱਲ ਦਾ ਨਾ ਕਰੈਕਸ ਕੱਢਤਾ ਸਭ ਮੈਨੇਜਮੈਂਟ ਦੀ ਗੇਮ ਹੈ ਸੋ ਸਾਨੂੰ ਹਰ ਸਿਚੁਏਸ਼ਨ 'ਤੇ ਆਪਣੇ ਆਪ ਨੂੰ ਮੈਨੇਜ ਕਰਨ ਆਉਣਾ ਚਾਹੀਦਾ ਇਹ ਜਿਹੜਾ ਦੁਨੀਆ ਹੈ ਇਹ ਡਿਫਰੈਂਟ ਡਿਫਰੈਂਟ ਲੋਕਾਂ ਦੇ ਨਾਲ ਭਰੀ ਹੋਈ ਆ ਡਿਫਰੈਂਟ ਡਿਫਰੈਂਟ ਲੋਕ ਨੇ ਇੱਥੇ ਅਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰਨਾ ਹੈ ਇਹੀ ਮੈਨੇਜਮੈਂਟ ਹੈ ਅਤੇ ਅਸੀਂ ਇਹ ਸਿੱਖਿਆ ਆਏ ਗੁਰਪ੍ਰੀਤ ਸਿੰਘ ਘੁੱਗੀ ਜੀ ਤੋਂ ਕਿ ਅਸੀਂ 7 ਜਾਣੇ ਨੇ 7 है कि 7 जने आ सकते हैं अगर बंदे पतले हो तो अपने घर दी गलियां जिथे सवेरे 9 बजे तुरे सीगे वापस ओ गलियां ते मुड़ रहे हां ते टाइम हो गया जी 11:17 अज दे दिन दी समाप्ति इत्थे ही हुंदी है ਤੁਹਾਡਾ ਬਹੁਤ ਸਾਰਾ ਧੰਨਵਾਦ ਇੰਨਾ ਉਭਰ ਕੇ ਆ ਕੇ ਪਿਆਰ ਦੇਣ ਲਈ ਤੇ ਇੱਕ ਤੇ 250 ਕਮੈਂਟ ਹੋ ਚੁੱਕੇ ਨੇ ਨਹੀਂ 257 ਤੇ ਦੂਜੇ ਤੇ ਮਿਲਾ ਦਾ ਨੀਅਰ ਅਬਾਊਟ 100 ਹੋਏ ਨੇ ਹਲੇ ਤਾਂ ਆਪਾਂ 350 ਪਹੁੰਚ ਗਏ ਵਿਚ ਇਜ਼ ਆਲਸੋ ਵੈਰੀ ਗੁੱਡ ਕਿਉਂਕਿ ਪਿਆਰ ਤਾਂ ਜਿੰਨਾ ਵੀ ਮਿਲੇ ਉਹ ਵਧੀਆ ਹੈ ਹਨਾ ਸੋ ਇੱਥੇ ਕਰਾਂਗੇ ਜੀ ਅੱਜ ਦੇ ਦਿਨ ਨੂੰ ਐਂਡ ਤੇ ਅੱਜ ਦਾ ਹੁਕਮਨਾਮਾ ਸੀ ਕਿ ਬਹੁਤ ਅਣਜਾਣ ਪੁਣੇ ਚ ਹਨਾ ਇੱਕ ਬੱਚਾ ਆਪਣੀ ਮਾਂ ਨੂੰ ਕੁਐਸਚਨ ਪੁੱਛਦਾ ਮਤਲਬ ਐਵੇਂ ਪੋਰਟਰੇ ਕੀਤਾ ਹੋਇਆ ਕਿ ਉਹ ਕਹਿੰਦੇ ਨੇ ਕਿ ਮਾਂ ਕਿ ਦੁੱਧ ਤਾਂ ਵੱਛੇ ਨੇ ਜੂਠਾ ਕਰਤਾ ਤੇ ਫੁੱਲ ਨੂੰ ਭੌਰਾਂ ਨੇ ਕੀ ਕਹਿੰਦੇ ਨੇ ਭੌਰਾਂ ਨੇ ਉਹਨਾਂ ਨੇ ਜੂਠਾ ਕਰਤਾ ਤੇ ਪਾਣੀ ਨੂੰ ਮੱਛੀ ਨੇ ਕਰਤਾ ਤਾਂ ਇਹ ਜੂਠੇ ਹੋਣ ਕਰਕੇ ਇਹ ਪ੍ਰਭੂ ਪਤੀ ਨੂੰ ਤਾਂ ਭੇਟ ਨਹੀਂ ਕੀਤੇ ਜਾ ਸਕਦੇ ਤੇ ਫਿਰ ਮੈਂ ਮਾਂ ਕਿ ਜੇ ਮੈਂ ਰੱਬ ਜੀ ਨੂੰ ਇਹ ਭੇਟ ਨਹੀਂ ਕਰ ਪਾਊਂਗਾ ਤੇ ਕੀ ਫੇਰ ਮੈਂ ਉਹਨਾਂ ਦੀ ਉਹ ਨਜ਼ਰ ਪ੍ਰਾਪਤ ਕਰ ਪਾਊਂਗਾ ਕਿ ਏਦਾਂ ਦਾ ਤਾਂ ਕੁਛ ਹੈ ਹੀ ਨਹੀਂ ਕਿ ਜੋ ਮੈਂ ਉਹਨਾਂ ਨੂੰ ਹਾਂ ਜੇ ਮੈਂ ਉਹਨਾਂ ਨੂੰ ਭੇਟ ਕਰਕੇ ਖੁਸ਼ ਕਰ ਸਕਾਂ ਤੇ ਉਹਨਾਂ ਦੀਆਂ ਖੁਸ਼ੀਆਂ ਲੈ ਸਕਾਂ ਹਨਾ ਤੇ ਇਹ ਸੀਗਾ ਅੱਜ ਦਾ ਹੁਕਮਨਾਮਾ ਜਿਸ 'ਚ ਉਹਨਾਂ ਨੇ ਕੁਐਸਚਨ ਪੁੱਛਿਆ ਤਾਂ ਮੇਰਾ ਖਿਆਲ ਇਹਦੇ ਵਿੱਚ ਉਹ ਵੀ ਇੱਕ ਇੰਡੀਕੇਸ਼ਨ ਹੁੰਦਾ ਨਾ ਜਿੱਥੇ ਤੱਕ ਮਤਲਬ ਮੈਨੂੰ ਸਮਝ ਆਇਆ ਕਿ ਰੱਬ ਜੀ ਇਹ ਵੀ ਕਹਿੰਦੇ ਆ ਨਾ ਕਿ ਚੀਜ਼ਾਂ 'ਤੇ ਨਾ ਜਾਓ
ਕਿ ਰੱਬ ਜੀ ਨੂੰ ਇਹ ਨਹੀਂ ਚਾਹੀਦਾ ਕਿ ਕੋਈ ਵਸਤਰ ਕੋਈ ਚੀਜ਼ ਕਿ ਜੋ ਸਾਨੂੰ ਖੁਸ਼ ਕਰ ਦੇ ਕਿ ਸਾਡੇ ਸਿੱਖੀਜ਼ਮ ਵਿੱਚ ਰੱਬ ਜੀ ਨੇ ਇਹ ਨਹੀਂ ਕਿਹਾ ਕਿ ਚੜਾਵਾ ਚੜਾਓਗੇ ਤਾਂ ਤੁਹਾਨੂੰ ਖੁਸ਼ੀਆਂ ਮਿਲਣਗੀਆਂ ਹੈ ਨਾ ਉਹਨਾਂ ਨੇ ਸਿਰਫ ਇਹੀ ਕਿਹਾ ਕਿ ਯਾਰ ਤੁਸੀਂ ਆਪਣੀ ਡਿਵੈਲਪਮੈਂਟ ਕਰੋ ਸੈਲਫ ਡਿਵੈਲਪਮੈਂਟ ਆਪ ਆਪਣੇ ਆਪ ਤੇ ਕੰਮ ਕਰੋ ਆਪਣਾ ਮੂਲ ਪਛਾਣੋ ਰੱਬ ਜੀ ਨੂੰ ਧਿਆਓ ਰੱਬ ਜੀ ਨੇ ਕਿਰਪਾ ਵੀ ਤਾਂ ਹੀ ਕਰਨੀ ਹੈ ਹੈਨਾ ਕਿਸੇ ਚੀਜ਼ ਨਾਲ ਕਿਸੇ ਚੀਜ਼ ਦੇ ਭੇਟ ਕੀਤਿਆਂ ਕੁਛ ਨਹੀਂ ਹੋਣਾ ਉਹ ਬੰਦਾ ਚਲੋ ਆਪਣੀ ਖੁਸ਼ੀ ਨਾਲ ਕਰਦਾ ਉਹ ਡਿਫਰੈਂਟ ਚੀਜ਼ ਹੈ ਬਟ ਅਸਲੀ ਵੈਲਿਊ ਉਦੋਂ ਹੀ ਪੈਣੀ ਹੈ ਜਦੋਂ ਆਪਣੇ ਆਪ ਤੇ ਕੰਮ ਕੀਤਾ ਜਾਏਗਾ ਤੇ ਅੱਜ ਨਾ ਮੈਨੂੰ ਉਹ ਵੀ ਚੀਜ਼ ਬਹੁਤ ਵਧੀਆ ਲੱਗੀ ਗੁਰਪ੍ਰੀਤ ਸਿੰਘ ਘੁੱਗੀ ਜੀ ਆਏ ਸੀ ਤਾਂ ਉਹ ਵੀ ਨਾ ਜਿਹੜੇ ਬੰਦੇ ਜੁੜੇ ਹੁੰਦੇ ਆ ਤਾਂ ਕਹਿੰਦੇ ਮੈਨੂੰ ਬੜੇ ਵਧੀਆ ਲੱਗ ਰਿਹਾ ਇੱਦਾਂ ਬੰਦਾ ਜਾ ਕੇ ਜਿਹਨਾਂ ਦੀ ਤੀਜੀ ਅੱਖ ਖੁੱਲੀ ਹੈ ਹਨਾ ਤਾਂ ਉਹ ਇਹ ਦਿਖਾ ਰਿਹਾ ਸੀਗਾ ਕਿ ਉਹਨਾਂ ਦੀ ਆਪਣੀ ਕਿੰਨੀ ਜ਼ਿਆਦਾ ਹੈ ਉਹ ਕਹਿੰਦੇ ਕਿ ਮੈਂ ਵਧੀਆ ਐਕਟਰ ਨਹੀਂ ਬਣਨਾ ਚਾਹੁੰਦਾ ਸੀ ਪ੍ਰੋਫੈਸ਼ਨਲ ਐਕਟਰ ਨਹੀਂ ਬਣਨਾ ਚਾਹੁੰਦਾ ਸੀ ਮੈਂ ਰਿਸਪੈਕਟਡ ਐਕਟਰ ਬਣਨਾ ਚਾਹੁੰਦਾ ਸੀ ਹਨਾ ਐਂਡ ਅੱਜ ਦੇ ਟਾਈਮ 'ਚ ਉਹ ਬਣ ਚੁੱਕੇ ਨੇ ਅਤੇ ਗੱਲ ਇਹੀ ਹੈ ਕਿ ਆਪਾਂ ਰਿਸਪੈਕਟ ਅਰਨ ਕਰੀਏ ਉਹ ਕਰਾਂਗੇ ਆਪਾਂ ਆਪਣੇ ਸਿਰਫ ਕੰਮਾਂ ਨਾਲ ਆਪਣੇ ਡੀਡਸ ਨਾਲ ਅਤੇ ਰੱਬ ਜੀ ਨੂੰ ਧਿਆਉਂਦੇ ਹੋਇਆ ਸੋ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਸਾਰੀਆਂ ਗੁੱਡ ਵਿਸ਼ਿਜ਼ ਜੀ ਤੁਸੀਂ ਵੀ ਆਪਣੀ ਆਪਣੀ ਫੀਲਡ ਵਿੱਚ ਬਹੁਤ ਰਿਸਪੈਕਟ ਅਰਨ ਕਰੋ ਅਤੇ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਟਿਲ ਦੈਨ ਟੇਕ ਕੇਅਰ ਆਫ ਯੋਰਸੈਲਵਸ ਜੀ ਰੱਬ ਰੱਖਾ ਜੀ